ਸਾਡੇ ਕੋਲ ਵੋਲਟਸ ਦਾ ਡੇਟਨ ਦਾ ਜੀ ਆ ਗਿਆ ਜੀ, ਪੈਨਾਸੋਨਿਕ ਦਾ ਡੇਟਨ ਦਾ ਏਸੀ ਹੈ ਜੀ। ਉਸ ਤੋਂ ਬਾਅਦ ਫਿਰ ਵੋਲਟਸ ਦਾ ਆ ਗਿਆ ਡੇਟਨ ਦਾ ਜੀ। ਉਸ ਤੋਂ ਬਾਅਦ ਫਿਰ ਵੋਲਟਸ ਦਾ ਆ ਗਿਆ ਜੀ। ਉਸ ਤੋਂ ਬਾਅਦ ਓਨੀਡਾ ਦਾ ਆ ਗਿਆ ਡੇਟਨ ਦਾ ਜੀ। ਅਤੇ ਆਹ 1 ਟਨ ਦਾ LG ਦਾ ਜੀ। ਆਹ ਸਾਡੇ ਕੋਲ ਪੌਣੇ ਟਨ ਦਾ ਏਸੀ ਹੈ ਜੀ ਵੋਲਟਸ ਦਾ, ਸਾਰਾ ਓਰੀਜਨਲ ਸੈੱਟ ਹੈ ਜੀ। ਆਹ ਫਿਰ ਵੋਲਟਸ ਦਾ ਆ ਗਿਆ 1 ਟਨ ਦਾ ਜੀ। ਥੱਲੇ ਓਨੀਡਾ ਦਾ ਡੇਟਨ ਦਾ ਜੀ, ਥੱਲੇ ਫਿਰ ਓਨੀਡਾ, ਉੱਪਰ ਹਿਟੈਚੀ ਦਾ। ਬਹੁਤ ਹੀ ਸਾਫ਼ ਅਤੇ ਨਿਊ ਕੰਡੀਸ਼ਨ 'ਚ ਏਸੀ ਨੇ ਜੀ। ਜੇ ਕਿਸੇ ਨੂੰ ਲੋੜ ਹੈ ਤਾਂ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ ਜੀ।